मैं कल एक वीडियो देख रहा है, एक भाजी ने इतने वीडियो बनाई, वह हाथों नाल सड़क पट रहे थे और ये ऑन रिकॉर्ड आ, मीह पए तो इन्होंने सड़क बनाई है। असीं चाहुंदे आ सानू झूठे पा देण, समझो गल, झूठे पा देण, सानू झूठे पा देण, कोई दिक्कत नहीं हैगी। ओह आ के आए गल करन, आ नहीं आ क्वालिटी, पर सानू दिखाओ तां सही भी मैं आह चीज़ नहीं यूज़ करन लग्गिया, आह चीज़ यूज़ करन लग्गिया, कोई पुछदा उहदे गल नूं पैंदे ने। सर आ की कर रहे हो जी? देखो तुहाडे सामणे आ हाल सड़कां दा, ते असीं टैक्स दा हिसाब लैण आए होए आ, वेहले नहीं ना हैगे, आह चीज़ां वी साडे लई बड़ी जरूरी आ, जिहड़े आ मैटर ने, कर लो जो करना, असी नहीं सुधरना, असी तो सच दिखावांगे, ते जदों सामने लैके आवांगे तुसी भी जागो, तुहाडे कुछ गलत हुंदा साडे तक राबता करो, असी जरूर आके तुहाडी गल सरकारां तक पहुंचावांगे, दिखावांगे। ਇਹ ਹੁਣ ਤੁਸੀਂ ਕੀ ਕਰ ਕੀ ਰਹੇ ਹੋ ਵੈਸੇ? ਆ ਕੁਆਲਿਟੀ ਦਿਖਾ ਰਹੇ ਹਾਂ, ਬਾਕੀ ਵੀ ਤੁਸੀਂ ਦੇਖੋ, ਕੈਮਰਾ ਲਾਓ ਸਾਰੇ, ਕਿਤੇ ਕੁਆਲਿਟੀ ਦੇਖੋ। ਇਹ ਤਾਂ ਹੱਥ ਨਾਲ ਹੀ ਪੱਟੀ ਜਾ ਰਹੇ ਹੋ ਤੁਸੀਂ, ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਇਹ ਚੱਲੂ ਕੀ ਸੜਕ? 1,86,00,000 ਦਾ ਸੀਗਾ, ਪਰ ਮੈਂ ਸਿਰਫ ਪੁਲੀ 6,00,000 ਚ ਬਣਵਾ ਦਿੱਤੀ। 1,80,00,000 ਯਾਰ, ਇੰਨਾ ਖਾਂਦੇ ਨੇ, ਇੱਦਾਂ ਦੀ ਉਹਨਾਂ ਦੀ ਬਿਲਡਿੰਗ ਸੀ, ਆਪਣਾ ਬਣ ਗਿਆ ਨਾ। ਤੇ ਉਹ ਭਗਵੰਤ ਮਾਨ ਸਾਹਿਬ ਨੂੰ ਹੁਣ ਉਹ ਕਿਹੜਾ ਕਿਹੜੀ ਸੜਕ ਆ ਜਿਹੜੀ ਉਹ ਘੱਟ ਰੇਟ ਤੇ ਬਣਾ ਕੇ ਸ਼ੋਅ ਕੀਤੀ ਹੈ, ਕੋਈ ਹੈ ਤੁਹਾਨੂੰ? मान लो रब ना करे तुहाडा मेरा ही इत्थे रिश्तेदार कोई किसी का डैथ हुंदी आ, की रह जूगा जिंदगी च, भी आपां सड़कां ते मरन जोगे रह गए, लोग कित्थे पहुंच गए, अज ओह चीज़ बन रही है, अज क्यों नहीं सवाल पुछदे यार? ये तो हुण ओह जवाब दूगा जिन्हें पैसे लए ने, भी है ना, उतों जवाब लैणा, जवाब लैण आए हो, ठीक है जी। जां तां सरकार सानू टैक्स दा हिसाब दे दे, ठीक है, असी सड़कां फिर अपने जिदे बाहरों लंघदियां ने कट्ठे करके बना ले करनगे, जे इन्ना ही टैक्स देना, तुसी एक स्वैटर भी पाई है इहदे ते, भी तुसी टैक्स दित्ता, माइक ते भी टैक्स दित्ता, जे तुसी सवाल नहीं ना करोगे तो उन्हां दे कन्न नहीं खड़े होणगे। जब मान साहब ने भी अपना घर बनाया, जब उन्होंने मंत्री संतरी MLA कोई भी जो अपने घर बनाते कोठी बनाते हैं, तो 10 बार जाके देखते यार मिस्त्री साहब इसे सलाब नहीं आनी चाहिए, ये की पैना फलाना होना चाहिए, तो आह जनता का पैसा इतने किसी MLA ने कल की वीडियो देख के आने की कोशिश नहीं की। सिटी एक गल तुहाडे एक होर सवाल करना चाहता, तुहानू इत्थे इंजीनियर आए, उन्हें की किया? इंजीनियर आए थे, उन्होंने पता सीगा भी परसों एक वीडियो हुई हुई है, ठीक है, उन्होंने वो फ्रंट तो देखो, फ्रंट तो प्राइमर जहाँ मारता उत्थे लगती है पूरी घंट, उत्थे जाके तो देखो उत्थे लगती पूरी घंट, आ देखो हल। अच्छा, जे काम होने वाला है फिर इत्थे क्यों नहीं होया, जे नहीं जे हो गया फिर उत्थे किवें हो गया? हजारां लखां दा टैक्स तो मैं देख चुके हैं तुहाडे सामने ऑन रिकॉर्ड, कोई पहले ही गल शुरू तो कुछ अगे गल होणगी, किन्ना टैक्स दे चुके हो, किन्ने महीनों दे विच? मैं 3 महीने दे विच नियर अबाउट, जे आपां GST दे आ जाइए तां रिटर्न वगैरह टैक्स सेल टैक्स सब कुछ अलग कढ के नियर अबाउट 15-20 लाख रुपये टैक्स दे चुके हैं। असी दुकानदाराहे दे विच साडियां 30-40 दुकानां ने जिहड़ियां सारियां इदां ही चलदियां ने, जे असी अपना अपना टैक्स ला लईए तां करोड़ां रुपये टैक्स है, फिर असी क्यों नहीं पुछ सकदे? मैं ये गल कहनी चाहुंदा, जिथे किते भी काम हुंदा, दराहे, लुधियाने, पटियाले, साने वाले, जिथे भी जिहड़े मर्जी शहर च, थोड़ी इन्नी जिम्मेवारी बनती है, थोड़े घर पर काम हो रहे ना, तुसी पूरे ਤੁਸੀਂ ਪੂਰੇ ਉਹਦਾ ਹਿਸਾਬ ਲੈਣ ਦੇ ਮੁਨਾਫਕ ਹੋ, ਤੁਹਾਡਾ ਇੱਕ ਤੋਂ ਪੈਸਾ ਫੇਰ ਬੰਦੇ ਆ, ਆਪਾਂ ਕੋਈ ਵਿਲੜ ਬੰਦੇ ਨਹੀਂ ਹੈਗੇ। ਸਰ ਆ ਕੀ ਕਰ ਰਹੇ ਹੋ ਜੀ? ਦੇਖੋ ਤੁਹਾਡੇ ਸਾਹਮਣੇ ਆ ਹਾਲ ਸੜਕਾਂ ਦਾ, ਤੇ ਅਸੀਂ ਟੈਕਸ ਦਾ ਹਿਸਾਬ ਲੈਣ ਆਏ ਹੋਏ ਆ, ਵਿਲੇ ਨਹੀਂ ਨਾ ਹੈਗੇ, ਆ ਚੀਜ਼ਾਂ ਵੀ ਸਾਡੇ ਲਈ ਬੜੀ ਜ਼ਰੂਰੀ ਹੈ, ਜਿਹੜੇ ਆ ਮੈਟਰ ਨੇ, ਤੇ ਜਨਤਾ ਜਨਾਰਦਨ ਨੂੰ ਵੀ ਕਵਾਂਗੇ ਵੀ ਤੁਹਾਡਾ ਪੈਸਾ ਜਾਗੋ, ਪੁੱਛੋ, ਚਾਹੇ ਕੋਈ ਸਰਕਾਰ ਆ, चाहे कोई सरकार आ, कोई अफसर आ, उन्होंने मुलाजमान पुछो भी थोड़े कापियां लवो भी इस रोड के उत्ते। गल कहनी चाहना, पंजाब पुलिस नूं छड्ड के चाहे जवाक है चाहे कोई सीनियर है कोई, मैं कहना उन्होंने कोई मुद्दे नहीं लभदा, हमेशा पंजाब पुलिस वेली रिश्वतखोर, वो बाकी महकमे नहीं है यार। प्राइम उत्ते देख रहे सर दर्शक का स्वागत है। सो दोस्तों, जिद्दां ही आम आदमी पार्टी की सरकार पंजाब च आंदी है, तो भगवंत मान साहब वालों हमेशा कहा जाता है मैं तुहाडे पाई पाई का हिसाब देवांगा, सो अज पाई पाई का हिसाब लैण लई चाहे सरकार आ, चाहे कारपोरेशन के मुलाजम आ, चाहे कोई आ जिहड़े कपलेबाज, उन्होंने तो हिसाब लैण अज हनी सिटी पहुँच चुका, तो अपने हाथ च वड्डियां फाइलां लैके आया, अज हिसाब मंगण आए हुए ने। पहला तुहानू दिखा दिए, एक ब्रिज के उत्ते खड़े हैं, ब्रिज नाम नहीं असीं अजे करांगे, दस्सिया जांदा कि इहदी एक लेयर रहिंदी आ, पर
वड्डे सवाल आ इस ब्रिज के उत्ते जिहड़ी है कोंक्रीट पई आ जिहड़ा मसाले पे आ जिहड़ी लुक पई आ की वह क्वालिटी वाइज हैगी है। तो दूजी गल आ जिहड़े गब्बे जंपर बनाए होंदे तुसीं देखदे हो विदेशां दीआं सड़कां दे उत्ते गड्डी चलदी है पता नहीं लगता पर अजे कहिंदे आ इस पुल दे उत्ते इक लेयर होर पैणी आ ते आ जिहड़े उच्ची नीवी जगह आ इहदे बराबर होएगी पर इहदी बराबर हो जाएगी पर जिहड़े पुराने पुल बने आ कदी उहनां ते तुहानूं झटके महसूस हुंदे आ कमेंटां विच जरूर दसना। हनी सेठी साहब लैणा गल हनी सेठी स्वागत है तुहाडा प्राइम ते। सति श्री अकाल ਹੀਰਾ ਭਾਜੀ ਹੋਰ ਠੀਕ ਠਾਕ ਹੋ? ਹਣੀ ਅੱਜ ਫਾਈਲਾਂ ਚੱਕ ਕੇ ਹਿਸਾਬ ਲੈਣ ਆਏ ਹੋ? ਇੱਕ ਵੀਡੀਓ ਸ਼ੁਰੂ ਹੋਣ ਲੱਗੀ ਇੱਕ ਮੈਂ ਗੱਲ ਕਹਿਣੀ ਚਾਹੁੰਦਾ ਜਦ ਤੱਕ ਵੀ ਉਹਨੂੰ 3-4 ਸਾਲ ਹੋ ਗਏ ਸੋਸ਼ਲ ਮੀਡੀਆ 'ਤੇ ਮੈਨੂੰ ਚਲੋ ਆਪਣਾ ਕੰਟੈਂਟ ਰੱਖਦੇ ਹੋਏ ਅੱਜ ਤੱਕ ਵੀ ਕਦੀ ਅਸੀਂ ਮੀਨਿੰਗਲੈਸ ਗੱਲਾਂ ਨਹੀਂ ਕਰੀਆਂ ਵੀ ਬਿਨਾਂ ਗੱਲ ਤੋਂ ਜਾ ਕੇ ਲਾਈਵ ਹੋ ਗਏ ਕਿਉਂਕਿ ਅਸੀਂ ਕੰਮ ਕਰਨ ਵਾਲੇ ਬੰਦੇ ਬਿਲਕੁਲ ਜੀ ਅਸੀਂ ਵਿਹਲੜ ਬੰਦੇ ਨਹੀਂ ਹੈਗੇ ਵੀ ਅਸੀਂ ਕੈਮਰਾ ਚੱਕਿਆ ਉੱਥੇ ਲਾਈਵ ਹੋ ਗਏ ਕੈਮਰਾ ਚੱਕਿਆ ਜਦ ਵੀ ਮੁੱਦੇ ਮਹਾਰਾਜ ਨੇ ਪਰਮੇਸ਼ਵਰ ਨੇ ਚੁਕਾਏ ਨੇ ਉਹਦਾ ਪੰਜਾਬੀਆਂ ਨੇ ਸਮਰਥਨ ਕੀਤਾ। ਮੈਂ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀਗਾ ਇੱਕ ਭਾਜੀ ਨੇ ਇੱਥੇ ਆ ਕੇ ਵੀਡੀਓ ਬਣਾਈ ਉਹ ਹੱਥਾਂ ਨਾਲ ਸੜਕ ਪੱਟ ਰਹੇ ਸੀ ਔਰ ਇਹ ਔਨ ਰਿਕਾਰਡ ਆ ਮੀਂਹ ਪਏ ਤੇ ਇਹਨਾਂ ਨੇ ਸੜਕ ਬਣਾਈ ਹੈ ਇਹ ਹੁਣ ਵੀ ਸਾਡਾ ਵਿਰੋਧ ਕਰ ਰਹੇ ਸੀਗੇ ਵੀ ਮਤਲਬ ਟੈਕਨੀਕਲੀ ਦੂਜੇ ਹਿਸਾਬ ਨਾਲ ਵੀ ਇਹਦੇ ਲੇਅਰ ਪੈਣੀ ਆਹ ਪੈਣੀ ਆ ਉੱਥੇ ਅਸੀਂ ਹੱਥਾਂ ਨਾਲ ਪੱਟੀ ਆ ਠੀਕ ਆ ਇੱਥੇ ਖਰਾਬ ਕਰੀ ਆ। ਮੈਂ ਇਹ ਗੱਲ ਕਰਨੀ ਚਾਹੁੰਦਾ ਮੈਂ ਕਿਸੇ ਦੇ ਨਹੀਂ ਮੈਂ ਆਪਣੇ ਲੈਵਲ 'ਤੇ ਗੱਲ ਕਰਨੀ ਚਾਹੁੰਦਾ ਵੀ ਅਸੀਂ ਲੁਧਿਆਣੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹਾਂ ਠੀਕ ਹੈ। ਮੈਂ ਇੱਕ ਦੁਕਾਨਦਾਰ ਹਾਂ ਮੇਰੇ ਨਾਲ 15 ਜਣਿਆਂ ਦਾ ਰੁਜ਼ਗਾਰ ਜੁੜਿਆ ਹੋਇਆ ਜਦੋਂ ਦਾ ਅਸੀਂ ਪੱਕੇ ਦਾ ਕੰਮ ਕਰਨ ਲੱਗੇ ਹਾਂ ਤੁਸੀਂ ਆਹ ਫਾਈਲਾਂ ਦੇਖ ਸਕਦੇ ਹੋ ਹਲੋ ਇਹਦੇ ਵਿੱਚ ਸਿਰਫ ਲੁਧਿਆਣੇ ਨੂੰ ਸਾਰੇ ਲੁਧਿਆਣੇ ਦੇ ਰਿਲੇਟਡ ਬਿੱਲ ਨੇ ਸਾਰੇ ਕੋਈ ਵੀ ਬੰਦਾ ਸਾਬਤ ਕਰ ਦੇਵੇ ਵੀ ਕਿਸੇ ਨੂੰ ਵੀ ਗਿਆ ਹਲੋ ਸਾਰੇ ਲੁਧਿਆਣੇ ਦੇ ਬਿੱਲ ਨੇ ਸਾਰੇ ਠੀਕ ਹੈ ਜੀ। ਇਹ ਬਿੱਲ ਦੇ ਉੱਤੇ 6% ਸੈਂਟਰ ਦੀ ਸੋ ਇਹ ਬਿੱਲ ਦੀ ਬਾਹਰਲੀ ਫਾਈਲ ਤਾਂ ਦਿਖਾਣਾ ਬਿੱਲ ਕੁਛ ਮੇਰੇ ਆਪਣੇ ਹੈਗੇ ਜਿਹਨੇ ਦੇਖ ਜਿਹਨੇ ਸਰਕਾਰ ਦਾ ਕੋਈ ਨੁਮਾਇੰਦਾ ਦੇਖਣਾ ਚਾਹਦਾ ਦੇਖ ਸਕਦਾ ਮੇਰੇ ਕੋਲ ਆ ਸਕਦਾ ਕਿਉਂਕਿ ਸਰੀ ਆਫੀਸ਼ੀਅਲੀ ਚੀਜ਼ਾਂ ਅਸੀਂ ਨਹੀਂ ਦਿਖਾ ਸਕਦੇ ਸੋ ਇਹ ਸੇਠੀ ਦੇ ਪੱਕੇ ਦੇ ਇਹ ਬਿੱਲ ਨੇ ਪੱਕੇ ਦੇ ਬਿੱਲ ਨੇ। ਮੈਂ ਇਹ ਪੂਰਾ ਹੱਕ ਰੱਖਦਾ ਮੈਂ ਭਗਵੰਤ ਮਾਨ ਸਿੰਘ ਤੋਂ ਬਹੁਤ ਉਮੀਦਾਂ ਰੱਖਦਾ ਤਾਂ ਕਰਕੇ ਆ ਇਹਦੇ ਵਿੱਚ ਇਹ ਗੱਲ ਕਹਿਣੀ ਚਾਹੁੰਦਾ 6% ਸੈਂਟਰ ਦਾ 6% ਸਟੇਟ ਦਾ ਇਹਨਾਂ 'ਚ ਦੋਨਾਂ ਨੂੰ ਟੈਕਸ ਜਾਂਦਾ ਜੇ ਅਸੀਂ ਸ਼ੂਜ਼ ਦੀ ਗੱਲ ਕਰ ਲਈਏ ਤਾਂ 1000 ਦੇ ਬੂਟ ਮਗਰ 120 ਰੁਪਏ ਪਰ ਜੋੜਾ ਸਰਕਾਰ ਨੂੰ ਜਾਂਦਾ ਠੀਕ ਹੈ। ਹਜ਼ਾਰਾਂ ਲੱਖਾਂ ਦਾ ਟੈਕਸ ਤਾਂ ਮੈਂ ਦੇਖ ਚੁੱਕੇ ਹਾਂ ਤੁਹਾਡੇ ਸਾਹਮਣੇ ਆਉਣ ਰਿਕਾਰਡ ਕੋਈ ਪਹਿਲਾਂ ਹੀ ਗੱਲ ਸ਼ੁਰੂ ਤੋਂ ਕੁਛ ਅੱਗੇ ਗੱਲਾਂ ਹੋਣਗੀਆਂ ਕਿੰਨਾ ਟੈਕਸ ਦੇ ਚੁੱਕੇ ਹੋ ਕਿੰਨੇ ਮਹੀਨਿਆਂ ਦੇ ਵਿੱਚ? ਮੈਂ 3 ਮਹੀਨੇ ਦੇ ਵਿੱਚ ਨੀਅਰ ਅਬਾਊਟ ਜੇ ਆਪਾਂ GST ਦੇ ਆ ਜਾਈਏ ਤਾਂ ਰਿਟਰਨਾਂ ਵਗੈਰਾ ਟੈਕਸ ਸੇਲ ਟੈਕਸ ਸਭ ਕੁਛ ਅਲੱਗ ਕੱਢ ਕੇ ਨੀਅਰ ਅਬਾਊਟ 15-20 ਲੱਖ ਰੁਪਏ ਟੈਕਸ ਦੇ ਚੁੱਕੇ ਹਾਂ। ਹਾਂ ਸਿਰਫ ਇੱਕ ਸੇਠੀ ਵੀਰੇ ਤੁਹਾਡੇ ਸਾਹਮਣੇ ਆ ਮੈਂ ਸਿਰਫ ਇੱਕ ਸੇਠੀ ਜਾਣੀ ਕਿ ਤੁਹਾਡੇ ਵਰਗੇ ਹੋਰ ਵਪਾਰੀ ਜਿਹੜੇ ਹੋਰ ਸੇਠੀ ਨੇ ਉਹ ਜਿਹੜੇ ਨਹੀਂ ਬੋਲਦੇ ਠੀਕ ਹੈ ਮੇਰੀ ਕਮਿਊਨਿਟੀ ਦੇ ਬੰਦੇ ਲਾ ਲਓ ਅਸੀਂ ਦੁਕਾਨਦਾਰਾਂ ਲੁਧਿਆਣੇ ਦੇ ਵਿੱਚ ਸਾਡੀਆਂ 30-40 ਦੁਕਾਨਾਂ ਨੇ ਜਿਹੜੀਆਂ ਸਾਰੀਆਂ ਇਦਾਂ ਹੀ ਚੱਲਦੀਆਂ ਨੇ ਜੇ ਅਸੀਂ ਆਪਣਾ ਆਪਣਾ ਟੈਕਸ ਲਾ ਲਈ ਤਾਂ ਕਰੋੜਾਂ ਰੁਪਏ ਟੈਕਸ ਹੈ ਫਿਰ ਅਸੀਂ ਕਿਉਂ ਨਹੀਂ ਪੁੱਛ ਸਕਦੇ? ਮੈਨੂੰ ਇੰਨਾ ਕੁ ਇੰਨਾ ਕੁ ਬੁਰਾ ਫੀਲ ਹੋਇਆ ਵੀ ਆਪਣੇ ਸੰਗਤ ਦੇ ਪੈਸੇ ਨੇ ਸਾਰੇ ਇਹਦੇ ਠੀਕ ਹੈ। ਇਹਦੇ 'ਚ ਹੁਣ ਭਗਵੰਤ ਮਾਨ ਸਾਹਿਬ ਦੀ ਕੋਈ ਗਲਤੀ ਨਹੀਂ ਭਗਵੰਤ ਮਾਨ ਸਾਹਿਬ ਨੇ ਤਾਂ ਕਿਹਾ ਵੀ ਕੰਮ ਕਰਾਉਣਾ ਜਿਹੜੇ ਇੱਥੇ ਮੁਲਾਜ਼ਮ ਨੇ ਜਿਨ੍ਹਾਂ ਨੂੰ ਲੱਖਾਂ ਰੁਪਈਆ ਤਨਖਾਹਾਂ ਮਿਲਦੀਆਂ ਨੇ ਜਿਨ੍ਹਾਂ ਨੂੰ ਸਰਕਾਰ ਕੰਫਰਟ ਜ਼ੋਨ 'ਚ ਰੱਖਦੀ ਹੈ ਉਹ ਇੱਥੇ ਆ ਕੇ ਗੇੜਾ ਨਹੀਂ ਕੱਢ ਸਕਦੇ? ਤੁਸੀਂ ਇਹ ਦੱਸੋ ਜਦ ਇਹ ਸੜਕ ਬਣ ਗਈ ਠੀਕ ਹੈ ਕੱਲ੍ਹ ਨੂੰ ਫਿਰ ਖਰਾਬ ਹੀ ਹੋਣੀ ਅੱਜ ਤੋਂ ਬਾਅਦ 20 ਸਾਲ 25 ਸਾਲ 30 ਸਾਲ ਬਾਅਦ ਇਹਦਾ ਟੈਂਡਰ ਪੈਣਾ ਠੀਕ ਹੈ। ਜੇ ਅੱਜ ਆਪਾਂ ਸਵਾਲ ਨਹੀਂ ਚੁੱਕਾਂਗੇ ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਜਿਹੜੇ ਇੱਥੇ ਆਲੇ ਦੁਆਲੇ ਦੇ ਨੇ ਠੀਕ ਹੈ ਜਾਂ ਤਾਂ ਸਰਕਾਰ ਸਾਨੂੰ ਟੈਕਸ ਦਾ ਹਿਸਾਬ ਦੇ ਦੇਵੇ ਠੀਕ ਹੈ ਅਸੀਂ ਸੜਕਾਂ ਫਿਰ ਆਪਣੇ ਜਿਹਦੇ ਬਾਹਰੋਂ ਲੰਘਦੀਆਂ ਨੇ ਉਹ ਇਕੱਠੇ ਕਰਕੇ ਬਣਾ ਲਿਆ ਕਰਨਗੇ ਜੇ ਇੰਨਾ ਹੀ ਟੈਕਸ ਦੇਣਾ ਤੁਸੀਂ ਇੱਕ ਸਵੈਟਰ ਵੀ ਪਾਈ ਹੈ ਇਹਦੇ 'ਤੇ ਵੀ ਤੁਸੀਂ ਟੈਕਸ ਦਿੱਤਾ ਮਾਈਕ 'ਤੇ ਵੀ ਟੈਕਸ ਦਿੱਤਾ ਜੇ ਤੁਸੀਂ ਸਵਾਲ ਨਹੀਂ ਨਾ ਕਰੋਗੇ ਤਾਂ ਉਹਨਾਂ ਦੇ ਕੰਨ ਨਹੀਂ ਖੜੇ ਹੋਣਗੇ। ਇਹ ਅਧਿਕਾਰੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਜੇ ਕੋਈ ਕੰਮ ਚੱਲ ਰਿਹਾ ਉੱਥੇ ਆਪਣਾ ਪੈਰ ਅਸੀਂ ਵੀ 2 ਘੰਟੇ ਤੋਂ ਖੜੇ ਹੋ ਰਹੇ ਕੋਈ ਲੱਗਿਆ ਤੁਹਾਨੂੰ ਕੋਈ ਆਇਆ ਕੋਈ ਨਹੀਂ ਆਇਆ ਹੈਗਾ ਠੀਕ ਹੈ ਜੇ ਕੋਈ ਅਗਲੇ ਨੂੰ ਐਵੇਂ ਸਵਾਲ ਜਵਾਬ ਅਗਲਾ ਆਨਸਰ ਦੇਵੇ ਸਾਨੂੰ ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਤੁਸੀਂ ਸਵਾਲ ਪੁੱਛਣ ਦੀ ਜ਼ੁਰਤ ਰੱਖਿਆ ਕਰੋ ਕੋਈ ਕੁਛ ਨਹੀਂ ਹੁੰਦਾ ਹੈਗਾ ਦੇਖੋ ਮੁਸੀਬਤਾਂ ਟੈਨਸ਼ਨਾਂ ਜ਼ਿੰਦਗੀ 'ਚ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ ਇੱਕ ਤੁਹਾਡਾ ਸਮਾਜਿਕ ਜ਼ਿੰਮੇਵਾਰੀ ਵੀ ਹੁੰਦੀ ਹੈ ਜੇ ਮੈਂ ਅੱਜ ਇੱਥੇ ਖੜਾ ਆਪਣਾ ਕੰਮ ਛੱਡ ਕੇ ਆਇਆ ਮੈਨੂੰ ਲੱਗਿਆ ਵੀ ਮੈਨੂੰ ਬੋਲਣਾ ਚਾਹੀਦਾ ਵਾ 4 ਬੰਦੇ ਮੈਨੂੰ ਸੁਣਦੇ ਨੇ ਅਤੇ ਮੈਨੂੰ ਇਹ 'ਚ ਆਵਾਜ਼ ਉਠਾਉਣੀ ਚਾਹੀਦੀ ਹੈ ਇਹ ਮਤਲਬ ਨਹੀਂ ਵੀ ਜਿਵੇਂ ਬਾਕੀ ਅੱਖਾਂ ਬਿਲਕੁਲ ਆਵਾਜ਼ ਸਭ ਨੂੰ ਚੱਕਣੀ ਚਾਹੀਦੀ ਅਸੀਂ ਗੁਰਦੁਆਰਾ ਸਾਹਿਬ ਦੀ ਪਰਚੀ ਕਟਾ ਦਿੰਦੇ ਹਾਂ ਤਾਂ ਵੀ ਉੱਥੇ ਕਿਰੰਦੂ ਪਰੰਦੂ ਕਰਨ ਲੱਗ ਜਾਂਦੇ ਹਾਂ ਵੀ ਇਹ ਮੈਂ ਅਸੀਂ ਪੈਸੇ ਦਿੰਦੇ ਹਾਂ ਗੁਰਦੁਆਰਾ ਸਾਹਿਬ ਨੂੰ ਅਤੇ ਇਹਦਾ ਲੰਗਰ ਦੇ ਵਿੱਚ ਜਾਂ ਲੰਗਰ ਹਾਲ 'ਚ ਟਾਇਲ ਨਹੀਂ ਲੱਗੀ ਬੁਲਾਉਣ ਲੱਗੀ ਪਰ ਇਹ ਤਾਂ ਸਾਡਾ ਸਾਰੀ ਸੰਗਤ ਆ ਜੇ ਕੋਈ ਦੁਕਾਨਦਾਰ ਨਹੀਂ ਹੈਗਾ ਜੇ ਕੋਈ ਇੱਕ ਪੇਸਟ ਵੀ ਖਰੀਦਦਾ ਉਹਦੇ 'ਤੇ ਵੀ ਟੈਕਸ ਆ ਬਿਲਕੁਲ ਟੈਕਸ ਆ ਨਾ ਸਭ ਤੋਂ ਵੱਧ ਆਪਾਂ ਟੈਕਸ ਪੇਅਰ ਬੰਦੇ ਹੈਗੇ ਹਾਂ ਠੀਕ ਆ। ਜੇ ਕੋਈ ਕਹਿੰਦਾ ਮੈਂ ਤਾਂ ਟਰਾਨਾ ਭਰਦਾ ਨਹੀਂ ਹੈਗਾ ਉਹ ਤੁਸੀਂ ਕੁਛ ਵੀ ਇੱਕ ਮੋਬਾਈਲ ਖਰੀਦਦੇ ਹੋ ਨਾ 10,000 ਦਾ ਉਹਦੇ 'ਤੇ ਵੀ ਤੁਸੀਂ 2,000 ਤੋਂ 1,600 ਤੱਕ ਟੈਕਸ ਦਿੰਦੇ ਹੋ ਸਿਰਫ 10,000 ਦਾ ਔਰ ਲੱਖਾਂ ਦੇ ਮੋਬਾਈਲ ਆਪਣੀਆਂ ਜੇਬਾਂ 'ਚ ਨੇ ਠੀਕ ਹੈ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰ ਇਹਦੀ ਪੂਰੀ ਜਾਂਚ ਕਰੇ ਇਹਨੂੰ ਛੱਡ ਕੇ ਵੀ ਜਿੱਥੇ ਜਿੱਥੇ ਵੀ ਸਰਕਾਰੀ ਕੰਮ ਚੱਲਦੇ ਨੇ ਜਿਨ੍ਹਾਂ ਨੂੰ ਵੀ ਆਪਾਂ ਟੈਂਡਰ ਦਿੱਤੇ ਹੋਏ ਨੇ PWD ਮਹਿਕਮਾ ਜਿਹੜਾ ਵੀ ਹੈਗਾ ਉਹ ਆਪਣੀ ਨਿਗਰਾਨੀ 'ਚ ਇਹਦਾ ਸਾਨੂੰ ਰਿਵਰਟ ਕਰੇ ਅਸੀਂ ਚਾਹੁੰਦੇ ਹਾਂ ਸਾਨੂੰ ਝੂਠੇ ਪਾ ਦੇਣ ਸਮਝੋ ਗੱਲ ਝੂਠੇ ਪਾ ਸਾਨੂੰ ਝੂਠੇ ਪਾ ਦੇਣ ਕੋਈ ਦਿੱਕਤ ਨਹੀਂ ਹੈਗੀ ਉਹ ਆ ਕੇ ਐਵੇਂ ਗੱਲ
गुंडागर्दी के हिसाब न ठीक है। हूँ ये वीडियो तो बड़े जने दिक्कत होनी है, अज तक दिक्कत ही हुई जीरा भाजी, फिर की हो जाऊगा एक होर हो जूगी। तो सिटी एक वही गल है, मान साहब कहते हैं मैं थोड़े पैसे का हिसाब किताब दूंगा, जे एक तुम भी अपनी कोठी बनाने हो, घर बनाने हो, जब मान साहब ने भी अपना घर बनाया, जब उन्होंने मंत्री शंतरी MLA कोई भी जो अपने घर बनाते कोठी बनाते हैं तो 10 बार जाके देखते यार मिस्त्री साहब इतने सलाब नहीं आनी चाहिए, ये की पैना फलाना होना चाहिए, तो आह जनता का पैसा इतने किसी MLA ने कल की वीडियो देख के आने की कोशिश नहीं की भी क्यों मेरा घर परिवार का पैसा, मैं जे किसी पत्रकार ने वह दिखाया तो मैं उन्होंने क्यों नहीं देखना चाहता, क्यों मैं इक्वालिटी देखना नहीं चाहता। देखो असं कहने MLA साढ़े चुने हुए नुमाइंदे ने ठीक है, भगवंत मान साहब साड़ी रेल के इंजन लगे हुए हैं मूहरे, सानू उन्हों तो बड़िया उम्मीदा ने। MLA साहब नूं चाहिए सी इत्थे आउण ठीक है, आके वह वीडियो का स्पष्टीकरण दे देण, जे थोड़ी गलती है उन्होंने कैमरा मूहरे ताड़न। परसों पुलिस अफसरां ने ताड़िया ना अपने अफसरां नूं भी, जे तुसी कार्रवाई करोगे नहीं करोगे मैं सीधा डिसमिस करूँगा, किन्ना फर्क पिया उस चीज़ नाल पिया ना, अगले नूं अपनी नौकरी बचाने का डर हुंदा ठीक है, ये काम MLA साहब ने नहीं करना, पर जे MLA साहब का डंडा कैड़ा होगा ठीक है, इन्हां दी हिम्मत नहीं हैगी वीरे ऐ कर जाण, यह चीज़ा 20-30 साल बाद आउणियां ने, तुहानूं लगणे बड़े नॉर्मल नॉर्मल नहीं, ये चीज़ा अपने यूज़ करन वास्ते अपने बच्चों के यूज़ करन वास्ते, कल नूं घटनावां ਹੁੰਦੀਆਂ ਨੇ, ਫਿਰ ਜੇ ਹੁਣ ਇੱਥੇ ਮੰਨ ਲਓ ਕੋਈ ਗੱਡੀ ਦਾ ਇੰਸੀਡੈਂਟ ਹੋ ਜਾਂਦਾ ਫਿਰ ਰੋਣ ਦਾ ਕੀ ਫਾਇਦਾ, ਬਿਲਡਰ ਅੱਜ ਬਿਲਡਰ ਖੜਾ ਉਹਨੂੰ ਪੁੱਛ ਲਓ। ਮੈਂ ਇਹ ਗੱਲ ਕਹਿਣੀ ਚਾਹੁੰਦਾ ਜਿੱਥੇ ਕਿਤੇ ਵੀ ਕੰਮ ਹੁੰਦਾ, ਦਰਾਹੇ, ਲੁਧਿਆਣੇ, ਪਟਿਆਲੇ, ਸਾਹਨੇ ਵਾਲ, ਜਿੱਥੇ ਵੀ ਜਿਹੜੇ ਮਰਜ਼ੀ ਸ਼ਹਿਰ 'ਚ ਤੁਹਾਡੀ ਇੰਨੀ ਜ਼ਿੰਮੇਵਾਰੀ ਬਣਦੀ ਹੈ, ਤੁਹਾਡੇ ਘਰ ਬਾਰ ਕੰਮ ਹੋ ਰਿਹਾ ਨਾ, ਤੁਸੀਂ ਪੂਰੇ ਉਹਦਾ ਹਿਸਾਬ ਲੈਣ ਦੇ ਮੁਨਾਫਕ ਹੋ, ਤੁਹਾਡਾ ਇੱਕ ਤੋਂ ਪੈਸਾ ਟੈਕਸਪੇਅਰ ਬੰਦੇ ਹਾਂ ਆਪਾਂ, ਕੋਈ ਵਿਹਲੜ ਬੰਦੇ ਨਹੀਂ ਹੈਗੇ ਆਪਾਂ, ਸਰਕਾਰ 'ਤੇ ਬੋਝ ਨਹੀਂ ਹੈਗੇ, ਸਰਕਾਰ 'ਤੇ ਬੋਝ ਉਹ ਬੰਦੇ ਨੇ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਜਿਨ੍ਹਾਂ ਦੀਆਂ ਗਲਤ ਕਾਰਵਾਈਆਂ ਨੇ, ਇੱਕ ਬੰਦਾ ਆਪਣੇ ਨਾਲ ਇੰਨੇ ਰੁਜ਼ਗਾਰ ਚਲਾ ਰਿਹਾ, ਬਾਈ ਜੀ ਉਹਨਾਂ ਨਾਲ ਪੂਰੀ ਟੀਮ ਹੈ ਇਹ ਰੁਜ਼ਗਾਰ ਚਲਾ ਰਹੇ, ਆਪਣਾ ਕੰਟੈਂਟ ਦੇ ਕੇ ਅੱਗੇ ਆ ਰਹੇ ਨੇ, ਇਹਨਾਂ ਦੀ ਪੂਰੀ ਜ਼ਿੰਮੇਵਾਰੀ ਹੈ ਵੀ ਮੈਂ ਇਹ ਕੈਮਰਾ ਖਰੀਦਣ 'ਤੇ 1,00,000 ਰੁਪਇਆ ਲਾਇਆ ਸੀ, ਇਹਦੇ ਮਗਰ 12,000 ਰੁਪਏ ਟੈਕਸ ਹੈ, ਮੈਨੂੰ ਉਹ ਟੈਕਸ ਦਾ ਹਿਸਾਬ ਚਾਹੀਦਾ। ਸੱਚੀ ਇੱਕ ਗੱਲ ਤੁਹਾਡੇ ਇੱਕ ਹੋਰ ਸਵਾਲ ਕਰਨਾ ਚਾਹੁੰਦਾ, ਤੁਹਾਨੂੰ ਇੱਥੇ ਇੰਜੀਨੀਅਰ ਆਏ ਉਹਨੇ ਕੀ ਕਿਹਾ? ਇੰਜੀਨੀਅਰ ਆਏ ਸੀਗੇ, ਉਹਨਾਂ ਨੂੰ ਪਤਾ ਸੀਗਾ ਵੀ ਪਰਸੋਂ ਇੱਕ ਵੀਡੀਓ ਹੋਈ ਹੋਈ ਹੈ ਠੀਕ ਹੈ, ਉਹਨਾਂ ਨੇ ਉਹ ਫਰੰਟ ਤੋਂ ਦੇਖੋ, ਫਰੰਟ 'ਤੇ ਪ੍ਰਾਈਮਰ ਜਿਹਾ ਮਾਰਤਾ, ਉੱਥੇ ਲੱਗਦੀ ਆ ਪੂਰੀ ਘੈਂਟ, ਉੱਥੇ ਜਾ ਕੇ ਤਾਂ ਦੇਖੋ ਉੱਥੇ ਲੱਗਦੀ ਪੂਰੀ ਘੈਂਟ, ਆਹ ਦੇਖੋ ਹੱਲ। ਅੱਛਾ ਜੇ ਕੰਮ ਹੋਣ ਵਾਲਾ ਫਿਰ ਇੱਥੇ ਕਿਉਂ ਨਹੀਂ ਹੋਇਆ, ਜੇ ਨਹੀਂ ਜੇ ਹੋ ਗਿਆ ਫਿਰ ਉੱਥੇ ਕਿਵੇਂ ਹੋ ਗਿਆ? ਫਰਕ ਹੈ ਨਾ, ਉੱਥੋਂ ਆਪਾਂ ਉੱਥੋਂ ਕੋਈ ਬੰਦਾ ਸ਼ਾਇਦ ਹੀ ਅੱਗੇ ਲੰਘ ਕੇ ਆਉਂਦਾ ਹੋਵੇ ਉਹ ਪਰਲੇ ਪਾਸਿਓਂ ਠੀਕ ਹੈ, ਆਪਾਂ 200 ਮੀਟਰ ਤੋਂ ਅੱਗੇ ਆਏ ਹਾਂ, ਆ ਸਾਰਾ ਹਾਲਾਤ ਆ ਨੇ ਠੀਕ ਹੈ। ਅਸੀਂ ਪਤਾ ਕੀ ਕਹਿੰਦੇ ਹਾਂ, ਹੀਰਾ ਭਾਜੀ ਤੁਸੀਂ ਮੇਰੇ ਸਤਿਕਾਰਯੋਗ ਹੋ ਠੀਕ ਹੈ, ਮੈਂ ਇਹ ਗੱਲ ਕਹਿਣਾ ਸਾਨੂੰ ਝੂਠਾ ਪਾ ਦੇਣ, ਕੁਛ ਨਹੀਂ। ਅੱਛਾ ਚਲੋ ਇੱਕ ਹੋਰ ਸਵਾਲ ਆ, ਸਾਡੇ ਗੱਬੇ ਗਾਰਡਰ ਜੀ ਦਿੱਤੇ ਹੁੰਦੇ ਆ ਲੇਵਲ ਲਈ, ਕਿਹੜਾ ਇੱਕ ਸੜਕ ਤੁਸੀਂ ਦੁਰਾਹੇ ਤੋਂ ਆਉਂਦੇ ਹੋ ਲੁਧਿਆਣੇ ਨੂੰ ਤੁਸੀਂ ਜ਼ਿਆਦਾਤਰ ਬਿਲੋਂਗ ਕਰਦੇ ਹੋ, ਤੁਸੀਂ ਸਿਰਫ ਤੁਸੀਂ ਮੈਨੂੰ ਇੱਕ ਤੁਸੀਂ ਕੁਆਲਿਟੀ ਤਾਂ ਜਿਹੜੀ ਹੈਗੀ ਆ ਮੈਨੂੰ ਕੋਈ ਸੜਕ ਲਾ ਦੀ ਜਿੱਥੇ ਆਪਾਂ ਬਬਲਿੰਗ ਕਰਦੀ ਹੁੰਦੀ, ਨਵੀਆਂ ਬਣੀਆਂ ਨੇ ਸਭ ਬਬਲਿੰਗ ਕਰਦੀਆਂ ਹੁੰਦੀਆਂ ਨੇ, ਔਰ ਗੱਡੀ ਲੰਘਦੀ ਹੈ ਕਈ ਵਾਰ ਨਹੀਂ ਕੰਟਰੋਲ ਹੁੰਦੀ, ਬਬਲਿੰਗ ਤਾਂ ਜਿਹੜੀ ਬੱਕਰੀ ਜਿਹੜੇ ਗਾਰਡਰ ਵੇਚਾਂ ਦੇ ਉੱਚੀ ਨੀਵੇਂ ਜਗ੍ਹਾ ਹੁੰਦੀ ਹੈ ਹੀ ਨਹੀਂ, ਉਹ ਤਾਂ ਲੱਗਦੇ ਨੇ ਇੰਜੀਨੀਅਰ ਦਾ ਕੰਮ ਹੈ। ਅੱਛਾ ਮੈਂ ਪਤਾ ਕਿਹਨੂੰ ਦੋਸ਼ੀ ਮੰਨਦਾ, ਮੈਂ MLA ਨੂੰ ਨਹੀਂ ਮੰਨਦਾ, ਮੈਂ ਭਗਵੰਤ ਮਾਨ ਸਾਹਿਬ ਨੂੰ ਨਹੀਂ ਮੰਨਦਾ, ਮੈਂ ਉਹਨੂੰ ਮੰਨਦਾ ਜਿਹਦੇ ਘਰ ਦੇ ਬਾਹਰ ਕੰਮ ਹੁੰਦਾ ਹੋਵੇ, ਮੇਰੇ ਮਹੱਲੇ 'ਚ ਕੰਮ ਹੁੰਦਾ ਹੋਵੇ, ਮੈਂ ਸਾਰੀ ਉਮਰ ਉੱਥੇ ਰਿਹਾ ਠੀਕ ਹੈ, ਮੇਰੀ ਸਾਲੀ ਇੰਨੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਮੈਂ ਪੁੱਛ ਲਵਾਂ ਉਹ ਆਹ ਕੀ ਕਰਦਾ। ਜੇ ਉਹਨੂੰ ਸਵਾਲ ਕਰਨ ਦਾ ਤੁਸੀਂ ਦਮ ਰੱਖੋਗੇ ਨਾ ਤੁਹਾਨੂੰ ਜਵਾਬ ਮਿਲਣੇ ਸ਼ੁਰੂ ਹੋ ਜਾਣਗੇ ਠੀਕ ਹੈ। ਆਪਾਂ ਵਾਰ ਵਾਰ ਭੱਜਦੇ ਹਾਂ, ਉੱਥੇ ਸਿਸਟਮ ਸਹੀ ਹੈ, ਉੱਥੇ ਸਿਸਟਮ ਲੋਕਾਂ ਦੁਆਰਾ ਸਹੀ ਕੀਤਾ ਹੋਇਆ ਵੈ, ਲੋਕ ਸਿਸਟਮ ਸਹੀ ਕਰਦੇ ਨੇ। ਜਦ ਤੁਸੀਂ ਜਾਗ ਜਾਓਗੇ ਨਾ ਅੱਜ ਮੈਂ ਮੇਰੇ ਆਉਣ ਤੋਂ ਬਾਅਦ ਇੱਥੇ 10 ਮੁੰਡੇ ਹੋਰ ਆਉਣ, ਉਹਨਾਂ ਦੇ ਸਿਰ ਦੀ ਟੈਨਸ਼ਨ ਬਣ ਜੂਗੀ ਇਹਨੂੰ ਜਵਾਬ ਦੇਣਾ, ਸਮਝੋ। ਇਹਨੂੰ ਆਪਾਂ ਵੀਡੀਓ 'ਚ ਕੈਪਚਰ ਕਰਤਾ, ਇਹਨੂੰ ਕੈਪਚਰ ਕਰਨ ਦਾ ਕੀ ਮਤਲਬ ਹੈ, ਇਹ ਲੱਖਾਂ ਬੰਦਿਆਂ ਦੇ ਕੰਨਾਂ 'ਚ ਜਾਵੇ ਜਿਨ੍ਹਾਂ 'ਚੋਂ 5-7 ਜਣਿਆਂ ਨੇ ਚਾਵਲਾਂ ਵੀ ਮਾਰਨੀਆਂ ਨੇ ਇੱਦਾਂ, ਕਿਉਂਕਿ ਉਹਨਾਂ ਨੂੰ ਕੋਈ ਫਿਕਰ ਨਹੀਂ, ਉਹਨਾਂ ਨੇ ਕਦੀ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ। ਅਸੀਂ ਜ਼ਿੰਮੇਵਾਰੀ ਸਮਝੀ, ਅਸੀਂ ਪੱਕੇ ਦਾ ਕੰਮ ਕਰਦੇ ਹਾਂ, ਮੈਂ ਕੋਈ ਨਿਆਣਾ ਨਹੀਂ, ਮੈਂ 1,00,000 ਰੁਪਈਆ ਟੈਕਸ ਦੇ ਚੁੱਕਿਆ, ਜਿਹੜਾ ਢਿੱਡ ਦੁਖਦਾ ਰੋਲਾ ਉਹੀ ਬੰਦਾ। ਬਿਲਕੁਲ ਬਾਈ ਜੀ, ਮੈਂ ਜਦ ਨਾ ਤੁਹਾਡਾ ਪੈਸਾ ਹੱਕ ਹਲਾਲ ਦਾ ਤੁਸੀਂ ਦਸਵੰਦ ਕਰਦੇ ਹੋ, ਸੇਵਾ ਕਰਦੇ ਹੋ, ਬਿਲਕੁਲ ਪੱਕੇ ਦਾ ਪੈਸਾ ਦਿੰਦੇ ਹੋ, ਫਿਰ ਮੈਂ ਕਹਿੰਦਾ ਇਹ ਕਹਿ ਦੇਣ ਵੀ ਅਸੀਂ ਤਾਂ ਆਹੀ ਕੁਛ ਕਰਨਾ ਠੀਕ ਹੈ। ਜਿਹੜਾ ਹੁਣ ਆਪਾਂ 20-25 ਲੱਖ ਟੈਕਸ ਦੇ ਚੁੱਕੇ ਹਾਂ, ਇਹਨਾਂ ਮੈਂ ਕਈ ਘਰਾਂ ਦੇ ਚੁੱਲ੍ਹੇ ਬਾਲ ਦੇਣੇ ਸੀ, ਮੈਂ ਕਈਆਂ ਦੇ ਲੈਂਟਰ ਪਵਾ ਦੇਣੇ ਸੀਗੇ, ਮੈਨੂੰ ਚਿੰਤਾ ਤਾਂ ਨਹੀਂ ਹੁੰਦੀ, ਹੁਣ ਮੈਨੂੰ ਫੀਲ ਪਤਾ ਕਾਹਤੇ ਹੁੰਦਾ, ਹੁਣ ਮੈਂ ਕੰਮ ਕਾਰੋਬਾਰੀ ਬੰਦਾ ਬਣ ਗਿਆ ਠੀਕ ਹੈ। ਮੈਨੂੰ ਲੱਗਦਾ ਵੀ ਮੈਂ 20 ਲੱਖ ਰੁਪਇਆ ਵੇਸਟ ਕੀਤਾ, ਤੁਸੀਂ ਇਹ ਦੱਸੋ ਵੀ ਕੀ ਦੇ ਰਹੀ ਹੈ ਸਰ। ਸਰ ਠੀਕ, ਗੱਲ ਹੋਰ ਸਵਾਲ ਆ ਤੁਹਾਡਾ, ਵੱਡਾ ਸਵਾਲ ਆ, ਜਦੋਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਜਦੋਂ MP ਸੀਗੇ ਬੜੀਆਂ, ਵੀ ਇੱਕ ਉਹਨਾਂ ਨੇ ਕਿਹਾ ਸੀ ਵੀ ਮੇਰੇ ਇੱਕ ਨਹਿਰ ਦੇ ਉੱਤੇ ਪੁਲ ਬਣਾਉਣ ਨੂੰ, ਮੈਨੂੰ ਲੋਕਾਂ ਨੇ ਕਿਹਾ, ਮੈਂ ਉਹਦਾ ਟੈਂਡਰ ਲਵਾਇਆ, 1,86,00,000 ਦਾ ਸੀਗਾ, ਪਰ ਮੈਂ ਸਿਰਫ ਉਹ ਪੁਲੀ 6 ਲੱਖ 'ਚ ਬਣਵਾ ਦਿੱਤੀ, 1,80,00,000 ਯਾਰ ਇੰਨਾ ਖਾਂਦੇ ਨੇ, ਇੱਦਾਂ ਦੀ ਉਹਨਾਂ ਦੀ ਵਰਡਿੰਗ ਸੀ। ਅਤੇ ਉਹ ਭਗਵੰਤ ਮਾਨ ਸਾਹਿਬ ਨੂੰ ਹੁਣ ਉਹ ਕਿਹੜਾ ਕਿਹੜੀ ਸੜਕ ਆ ਜਿਹੜੀ ਉਹ ਘੱਟ ਰੇਟ 'ਤੇ ਬਣਾ ਕੇ ਸ਼ੋਅ ਕੀਤੀ ਹੈ, ਕੋਈ ਹੈ? ਦੇਖੋ ਮੇਰੀ ਇਹ ਨੌਲੇਜ 'ਚ ਕੋਈ ਗੱਲ ਨਹੀਂ ਹੈਗੀ ਵੀ ਇੱਦਾਂ ਦੇ ਕੋਈ ਐਗਜ਼ਾਮਪਲ ਉਹਨਾਂ ਨੇ ਸੈੱਟ ਕੀਤੀ ਹੋਵੇ, ਪਰ ਭਗਵੰਤ ਮਾਨ ਸਾਹਿਬ ਨੂੰ ਜਿਹੜੀ ਲਹਿਰ ਚੱਲੀ ਸੀ ਨਾ, ਮੈਂ ਕਹਿੰਦਾ ਬੰਦਾ ਕਈ ਬੰਦੇ ਦਾ ਚੈਨਲ ਚੇਂਜ ਕਰਦੇ ਥੱਕ ਗਏ ਸੀ ਯਾਰ, 63, 64, 65, 67, 68
80-80 तक सीटा 93 सीटा आई 93 सीटा एक लहर सी लोगों ने अपना भरा भैन चाचा ताया भतीजा पुत समझ के वोटा पाइया ने अज भी बड़िया उम्मीद हूँ डेढ़ दो साल पॉजिटिव बंदा मैं अज भी बड़ी दो साल नहीं कुछ देखे इन्ना ज्यादा इन्ना कुछ नहीं देखा पहली पार्टी लगती है जिस तो पहले लोग दुखी हो गए वैसे दुखी सके जिन्ने डिस्ट्रिक्ट लुधियाने काम चलते ने ना अगला सैटिंग कर दे गल है अख की घूर की डर है घूर नहीं कर रहे हो ठीक है बहुत ज्यादा बिजी ने मान लो और एम एल ए कि माण है अपने जानकारे ने वधिया उन्हां दा रोल है पर आ चीज़ां बड़ियां जरूरी ने यह भी 25-25 कल कोई दुर्घटना होंदी है हीरा भाजी मान लो रब ना करे तुहाडा मेरा ही इत्थे रिश्तेदार कोई किसी दा डैथ होंदी है की रह जूगा जिंदगी च भी आपां सड़कां ते मरन जोगे रह गए लोग कित्थे पहुँच गए अज ओह चीज़ बन रही है अज क्यों नहीं सवाल पुछदे यार मैं तो यह गल कहना भी असं कोई सच्चे नहीं असं कहने भी सानू झूठा पा दो पर सही कर दो ठीक है ना साडा उहदे च ही फायदा है सानू सैटिस्फैक्शन हो जाऊ भी हाँ यार असं गए सी असं झूठे निकले ये सही ने इन्हां दे क्वालिटी देखो एक वीडियोग्राफी कराओ मैनू जवाब दो कोई गल मैनू नैगेटिव कमेंटा तो डर नहीं लगता ठीक है तुसी एक वीडियोग्राफी कराओ आ मटीरियल यूज होंदा तेरी वीडियो तो बाद असी आ पाण लगे हैं होर दस सो बिल्कुल जनता नू जागना पेगा अज हनी सेठी जागे ने समाज सेवी आ अपना टैक्स पेयर दा है 30 किलोमीटर तो आया मैं कदी न्याणियां वांगू इत्थे खड़ के लाइव उत्थे खड़ के नहीं होया अज मैं अपना सारा काम छड के उरे फिरदा पिया ठीक है गड्डी खड़ा के अपने बंदे छड के हुण नू मैं चंगी दिहाड़ी पाण वाला बंदा ठीक है पर नहीं मैं सोशल जिम्मेवारी भी सुणा आयो गल करदे करदे जांदे लोकी कह दिंदे फिर कुछ एडिट कीता अणी आ तो आ पूरा उपर आ लोहे दा लग्गा दिखाना मैं आ लोहे दा लग्गा दिखाना अब फिर इन्नी जगह तो क्यों कटवाता होगा जोड़ा पिया इतने कुआड़ से बिकना हूँ थोड़े तो सामने देख लो ये हालात ने है ना क्वालिटिया ने आ चीज़ा देखो कि मिसयूज तार इधर पई है इतने कोई हैपनिंग हो जाए नंगी पई है इतने मीह पै जाए कोई करंट आ जाए करंट आ जाना ये किसी की पता आलोहा लगे कि इन्हें हथ लाया ना वह सासरी गल बोल जानी वो ठीक है मैं ये गल कहनी लाश गैप कर लगे मिनट लाते हैं करिए कही चलो मैं ये चाहना वा भी असं एक हलूणा देन नूं आए हाँ समाज में जिहड़ा भी इत्थे नेड़े तेड़े दा साडी जिम्मेवारी असं 30 किलोमीटर तो आए हाँ जिहड़े भरा इत्थों लंघदे ने जिन्हां दे आले दुआले घर ने दुकाना ने प्रॉपर्टियां ने वो ये साडे तों पहलां सवाल पुछण मैं ये गल ये वीडियो दे मोटिव दे मैं सुनेहा ये गल देना चाहुंदा जिथे भी सरकारी काम हुंदा जे तुसीं अपने घर एक स्विच लैण जांदे हो तुहानूं 20 वारी चला के टिक टिक करके देखदे हो भी 30 वाली नहीं यार तूं 40 वाली पा दे आ 40 वाले साडी इधर तुहानूं एक होर चीज़ दिखा दिंदे आ ਬਿਲਡਿੰਗਾਂ ਨਾਲ ਉੱਪਰੋਂ ਦੀਆਂ ਲੱਗੇ ਹੋਏ ਜਿਹੜੇ ਕਿ ਸ਼ਹਿਰ ਵੱਢ ਦਿੱਤੇ ਗਏ ਆ ਕਿ ਇਹ ਮੋਮਬੱਤੀਆਂ ਸੀਗੀਆਂ ਸਰ ਇਹ ਬਿਲਡਿੰਗ ਨਾਲ ਪੱਟੀਆਂ ਬਿਲਡਿੰਗਾਂ ਨਾਲ ਕੱਟੀਆਂ ਹੋਈਆਂ ਚੀਜ਼ਾਂ ਲੋਹੇ ਦੀਆਂ ਇਹ ਵੀ ਕਿਤੇ ਨਾ ਕਿਤੇ ਵਿਕੀਆਂ ਹੀ ਹੋਣੀਆਂ ਹਾਂ ਬਿਲਕੁਲ ਉਹੀ ਗੱਲ ਮੈਂ ਕਹਿ ਰਿਹਾ ਵੀ ਇਹਨੂੰ ਧਿਆਨ ਰੱਖਣ ਵਾਲਾ ਕੋਈ ਨਹੀਂ ਜੇ ਇਹਨੂੰ ਧਿਆਨ ਰੱਖਣਾ ਸ਼ੁਰੂ ਕਰ ਦੇ ਮੇਰੇ ਵਰਗੇ ਧਿਆਨ ਤਾਂ ਰੱਖਦੇ ਨਾ ਜੇ ਉਹਨਾਂ ਦੇ ਘਰੋਂ ਪੈਸਾ ਲੱਗਣ ਤਾਂ ਜਨਤਾ ਦਾ ਪੈਸਾ ਯਾਰ ਜਨਤਾ ਦਾ ਪੈਸਾ ਇਹ ਤਾਂ ਇੱਥੇ ਤਾਂ ਮਾਰ ਖਾਂਦੇ ਆ ਕਿੰਨਾ ਪੈਸਾ ਮੇਰੀ ਗੱਲ ਸੁਣ ਲਓ ਚਲੋ ਮੇਰੇ 'ਤੇ ਆ ਜਾਓ ਮੈਂ ਇੱਕ ਤੁਹਾਨੂੰ ਪਤਾ ਮੇਰੀ ਲਾਈਫ ਕਿੱਥੋਂ ਕਿਵੇਂ ਸ਼ੁਰੂ ਹੋਈ ਸੀ ਕੀ ਅੱਜ ਆਪਾਂ ਕਿੱਥੇ ਤੱਕ ਪਹੁੰਚ ਗਏ ਠੀਕ ਹੈ ਜੇ ਮੇਰਾ ਇਹ 20 ਲੱਖ ਰੁਪਇਆ ਬਚਿਆ ਹੁੰਦਾ ਮੰਨ ਲਓ ਮੈਨੂੰ ਉਮੀਦ ਨਾ ਆਉਂਦੀ ਯਾਰ ਇਹਦਾ ਇੱਦਾਂ ਹੀ ਸਿਸਟਮ ਆ ਠੀਕ ਆ ਮੈਂ ਕਿਉਂ ਰੋਣਾ ਮੇਰੇ ਇੰਨੇ ਪੈਸੇ ਲੱਗ ਚੁੱਕੇ ਆ ਮੈਂ ਇੱਕ ਚੀਜ਼ ਖਰੀਦਣ 'ਤੇ 12-12% ਦੇ ਰਿਹਾ ਠੀਕ ਆ ਉਹਦੇ ਵਿੱਚ ਮੈਨੂੰ ਆਹ ਕੰਮ ਮਿਲ ਰਿਹਾ ਵੀ ਘਟੀਆ ਕੁਆਲਿਟੀ ਦਾ ਉਹਦਾ ਕੀ ਫਾਇਦਾ ਅਸੀਂ ਵੀ ਤਾਂ ਇੱਥੋਂ ਲੰਘਣਾ ਹੈ ਇਕੱਲਾ ਲੁਧਿਆਣੇ ਵਾਲਿਆਂ ਤਾਂ ਨਹੀਂ ਲੰਘਣਾ ਇੱਥੇ ਮੈਨੂੰ ਲੱਗਦਾ ਇੰਨੀ ਕੁ ਜਗ੍ਹਾ 'ਚ ਬਜਰੀ ਵੀ ਥੁੜ ਗਈ ਸੀ ਜਿਹੜਾ ਪੈਦਲ ਲੋਕਾਂ ਦੇ ਕਈ ਕਮੀਆਂ ਕੱਢ ਦੇਣੀਆਂ ਆਪਾਂ ਹੁਣ ਇਹ ਚੀਜ਼ 'ਚ ਹੈ ਨਾ ਮੈਂ ਤਾਂ ਸਗੋਂ ਇਹ ਗੱਲ ਕਹਿਣਾ ਵੀ ਔਨ ਕੈਮਰੇ ਹੀ ਕਹਿਣਾ ਸਾਨੂੰ ਝੂਠਾ ਪਾ ਦੇ ਸਾਨੂੰ ਵੀਡੀਓ ਰਿਕਾਰਡਿੰਗ ਬਿਲਕੁਲ ਅਸੀਂ ਜਨਤਾ ਜਨਾਰਦਨ ਨੂੰ ਵੀ ਕਹਾਂਗੇ ਵੀ ਤੁਹਾਡਾ ਪੈਸਾ ਜਾਗੋ ਪੁੱਛੋ ਚਾਹੇ ਕੋਈ ਸਰਕਾਰ ਆ ਚਾਹੇ ਕੋਈ ਸਰਕਾਰ ਆ ਕੋਈ ਅਫਸਰ ਆ ਉਹਨਾਂ ਦੇ ਮੁਲਾਜ਼ਮਾਂ ਨੂੰ ਪੁੱਛੋ ਵੀ ਤੁਹਾਡੇ ਕਾਪੀਆਂ ਲਵੋ ਵੀ ਇਸ ਰੋਡ ਦੇ ਉੱਤੇ ਕੀ ਗੱਲ ਕਹਿਣੀ ਚਾਹੁੰਦਾ ਪੰਜਾਬ ਪੁਲਿਸ ਨੂੰ ਛੱਡ ਕੇ ਚਾਹੇ ਜਵਾਕ ਹੈ ਚਾਹੇ ਕੋਈ ਸੀਨੀਅਰ ਹੈ ਕੋਈ ਮੈਂ ਕਹਿੰਦਾ ਉਹਨਾਂ ਨੂੰ ਕੋਈ ਮੁੱਦੇ ਨਹੀਂ ਲੱਭਦਾ ਹਮੇਸ਼ਾ ਪੰਜਾਬ ਪੁਲਿਸ ਵਿਹਲੀ ਰਿਸ਼ਵਤਖੋਰ ਉਹ ਬਾਕੀ ਮਹਿਕਮੇ ਨਹੀਂ ਹੈਗੇ ਯਾਰ ਸਭ ਤੋਂ ਸੌਫਟ ਟਾਰਗੇਟ ਮੈਨੂੰ ਲੱਗਦਾ ਪੰਜਾਬ ਪੁਲਿਸ ਲੱਗਣ ਲੱਗ ਗਿਆ ਹੈ ਨਾ ਜਿਹੜਾ ਉੱਠਦਾ ਮੇਰੇ ਵਰਗਾ 4 ਉਹਦੇ ਫੋਲੋਅਰ ਹੁੰਦੇ ਆ ਉਹ ਕਰਨ ਲੱਗ ਪੰਜਾਬ ਪੁਲਿਸ ਇਹ ਕਰਤਾ ਪੰਜਾਬ ਪਰਸੋਂ ਇੱਕ ਅਸੀਂ ਪੋਸਟ ਪਾਤੀ ਵੀ ਉਹ ਸੰਧੂ ਦੇ ਗੋਲੀ ਵੱਜੀ ਆ ਜਿਹੜੇ ਉਹ ਦੋ ਮੁੰਡੇ ਮਾਰੇ ਹੈ ਨਾ ਉਹ ਪੰਜਾਬ ਪੁਲਿਸ ਦੇ ਛਿੱਟੇ ਮਾਰੀ ਕਰਦਾ ਐਂ ਕਰਦਾ ਮੈਂ ਕੀ ਕਰਾਉਣਾ ਉਹਨਾਂ ਤੋਂ ਮੈਂ ਕੀ ਕਰਾਉਣਾ ਮੇਰੇ 'ਤੇ ਕੋਈ ਪਰਚੇ ਚੱਲਦੇ 10 ਵੀ ਮੇਰੇ ਥੋੜ੍ਹੀ ਰਿਆਇਤ ਕਰ ਦੇਣਗੇ ਜੋ ਮੈਂ ਗਲਤ ਕਰੂੰ ਮੈਂ ਭੁਗਤੂੰਗਾ ਨਾ ਸੋ ਦੁਨੀਆ ਨੇ ਤਾਂ ਗੁਰੂ ਨਾਨਕ ਸਾਹਿਬ ਬਾਰੇ ਵੀ ਚੰਗਾ ਨਹੀਂ ਦੇਖਿਆ ਜੇ ਫੇਸਬੁੱਕ 'ਤੇ ਤੁਸੀਂ ਜਾਂ ਯੂਟਿਊਬ 'ਤੇ ਦੇਖਦੇ ਹੋ ਗੁਰਬਾਣੀ ਨੂੰ ਵੀ ਡਿਸਲਾਈਕ ਦੇਣ ਵਾਲੇ ਹੈਗੇ ਆ ਗੁਰਬਾਣੀ ਦੇ ਥੱਲੇ ਡਿਸਲਾਈਕ ਚੱਲਦੇ ਨੇ ਵੀ ਤੂੰ ਨਾ ਸੁਣ ਠੀਕ ਹੈ 80% ਪੋਜ਼ਿਟਿਵਿਟੀ ਹੈ 20% ਨੈਗੇਟਿਵਿਟੀ ਹੈਗੀ ਆ ਚੱਲੀ ਜਾਣ ਦੇ ਸਾਨੂੰ ਜੋ ਗਲਤ ਲੱਗੂਗਾ ਚਾਹੇ ਸਾਨੂੰ ਅਗਲਾ ਜੋ ਮਰਜ਼ੀ ਕਵੇ ਅਸੀਂ ਆਵਾਜ਼ ਚੁੱਕਾਂਗੇ ਪਰ ਜਿਹੜੀ ਅਸੀਂ ਆਵਾਜ਼ ਚੁੱਕ ਰਹੇ ਨਾ ਇਹ ਬਹੁਤ ਮੈਟਰ ਕਰਦੀ ਹੈ ਅਸੀਂ ਸੇਠੀ ਨਾਲ ਇਹ ਗੱਲ ਕਹਿਣਾ ਹੈ ਕਰ ਲਓ ਜੋ ਕਰਨਾ
ਅਸੀਂ ਨਹੀਂ ਸੁਧਰਨਾ, ਅਸੀਂ ਤਾਂ ਸੱਚ ਦਿਖਾਵਾਂਗੇ ਤੇ ਜਦੋਂ ਸਾਹਮਣੇ ਲੈ ਕੇ ਆਵਾਂਗੇ ਤੁਸੀਂ ਵੀ ਜਾਗੋ। ਤੁਹਾਡੇ ਕੁਛ ਗਲਤ ਹੁੰਦਾ ਸਾਡੇ ਤੱਕ ਰਾਬਤਾ ਕਰੋ, ਅਸੀਂ ਜ਼ਰੂਰ ਆ ਕੇ ਤੁਹਾਡੀ ਗੱਲ ਸਰਕਾਰਾਂ ਤੱਕ ਪਹੁੰਚਾਵਾਂਗੇ, ਦਿਖਾਵਾਂਗੇ। ਇਹ ਪੈਸਾ ਸਾਡਾ ਆ, ਸਾਡੀ ਜਨਤਾ ਦਾ ਪੈਸਾ ਆ, ਮੋਟੀਆਂ ਤਨਖਾਹਾਂ ਲੈਂਦੇ ਨੇ, ਫਿਰ ਸਾਡੇ ਨਾਲ ਘਪਲੇ ਵੀ ਕਰਦੇ ਨੇ। ਜੇ ਕੱਲ੍ਹ ਇੱਕ ਪੱਤਰਕਾਰ ਨੇ ਉਜਾਗਰ ਕੀਤਾ ਤਾਂ ਸਾਡਾ ਵੀ ਫਰਜ਼ ਬਣਦਾ ਇਹਨੂੰ ਆ ਕੇ ਉਜਾਗਰ ਕਰਨਾ। ਅਸੀਂ ਉਜਾਗਰ ਕਰਨ ਆਏ ਹਾਂ ਅਤੇ ਉਹ ਭਾਈ ਸਾਹਿਬ ਦਾ ਛੋਟਾ ਜਿਹਾ ਕਲਿੱਪ ਵੀ ਦਿਖਾਉਂਦੇ ਹਾਂ ਜਿਹਦੇ ਵਿੱਚ ਉਹ ਹੱਥਾਂ ਨਾਲ ਜਿਹੜੀ ਇਹ ਲੁੱਕ ਪੜਦੇ ਪਏ ਆ। ਤੋ ਪਰ ਇੱਕ ਗੱਲ ਦੱਸੀਏ, ਜੇ ਇਹਦੇ ਉੱਤੇ ਹੁਣ ਵਧੀਆ ਮਟੀਰੀਅਲ ਪਾ ਕੇ ਵੀ ਇਹਨੂੰ ਦੱਬ ਦੇਣਗੇ, ਜਾਂਦੇ ਪੈ ਜਾਵੇ ਮਟੀਰੀਅਲ, ਅਸੀਂ ਤਾਂ ਕਹਿੰਦੇ ਹਾਂ ਵਧੀਆ ਹੋ ਜਾਵੇ, ਬਸ ਪੁੱਲ ਤਾਂ ਸਹੀ ਬਣ ਜੂ, ਪੁੱਲ ਸਹੀ ਬਣ, ਕੱਲ੍ਹ ਨੂੰ ਅਸੀਂ ਯਾਦ ਰੱਖਾਂਗੇ ਜੀ ਆਵਾਜ਼ ਚੱਕੀ ਸੀਗੀ, ਸਾਡੀ ਸੈਟਿੰਗ ਆ ਗਈ, ਅਸੀਂ ਝੂਠੇ ਪੈ ਗਏ, ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਵੀ ਆਵਾਜ਼ਾਂ ਚੱਕੋ ਤਾਂ ਕਿ ਤੁਹਾਡਾ ਵੀ ਕੰਮ ਸਹੀ ਹੋ ਸਕੇ। ਸੋ ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ ਪ੍ਰਾਈਮ ਨਿਊਜ਼ ਚੈਨਲ। ਕੈਮਰਾਮੈਨ ਰੋਹਿਤ ਦੇ ਨਾਲ ਮਨੋਜ ਜੀਰਾ।